ਕਾਂਸ ਹੁੰਦੀ ਹਰ ਆਏ ਸ੍ਰੀ ਹਰਿਕ੍ਰਿਸ਼ਨ ਧਿਆਈਆ ਜੋ ਜਿੱਥੇ ਸਭ ਕੁਝ ਆਏ ਅਤੇ ਬਹਾਦਰ ਸਿਮਰਿਆ ਕਰਨਾ ਆਵੇ ਤਾਏ ਸਭ ਥਾਂਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਂਈ ਹੋਏ ਸਹਾਇ ਦਸਵੀਂ ਪਾਤਸ਼ਾਹੀਆਂ ਦੀ ਯਾਦ ਦੀ ਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀ ਰਾਤ ਦਾ ਧਿਆਨ ਕਰਕੇ ਖਾਲਸਾ ਜੀ ਸਾਰੇ ਬੋਲੋ ਜੀ ਆਪ ਜੀ ਨੂੰ ਕੰਮ ਕਰਨਾ ਪੈਣਾ ਪਾਠ ਗੁਰਦਾਸ ਜੀ ਦੀ ਰਵੀ ਆਪ ਦੀਆਂ ਗੱਲਾਂ ਜਗਜੀਤ ਮਾਨ ਭਾਈ ਗੁਰਦਾਸ ਸਿੰਘ ਜੀ ਸ੍ਰੀ ਜੀ ਹਰਜਿੰਦਰ ਕੌਰ ਜੀ ਜਿਨ੍ਹਾਂ ਦੀ ਬੱਚੀ ਪ੍ਰਾਪਤ ਤੋਂ ਕਮਜ਼ੋਰ ਹੋ ਕੇ ਇਸੇ ਸਭਾਂ ਕਾਜਾਂ ਨੂੰ ਕਰਦਿਆਂ ਹੋਇਆ ਪਰਿਵਾਰਕ ਨੂੰ ਸਭ ਤੋਂ ਪਹਿਲਾਂ ਆਪ ਜੀਆਂ ਦਾ ਉਹ ਆਸਰਾ ਲੈਂਦੇ ਹੋਏ ਗ੍ਰਹਿ ਵਿਖੇ ਆਪ ਜੀ ਦੀ ਪਤਨੀ ਕੀਤੇ ਸੁੱਖ ਮਨੀ ਸੁੱਖੇ ਉਸ ਪ੍ਰਭ ਨਾਮ ਭਗਤਨਾ ਕਮਨ ਸਾਹਿਬ ਦੇ ਮਾਂ ਬਾਪ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਰਮਤਾ ਹੋਣ ਲੱਗੇ ਹਨ ਸਤਿਗੁਰ ਜੀ ਆਪ ਜੀ ਕਰੋ ਕਿਰਪਾ ਸੇ ਅਤੇ ਮਿਹਰ ਪ੍ਰਿਆਸ ਰੱਖ ਕੇ ਪਾਣੀ ਫੜਨ ਦਾ ਬਲ ਬਖਸ਼ਣਾ ਪਰਿਵਾਰ ਨੂੰ ਸੰਗਤਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ ਸਤਿਗੁਰ ਜੀ ਸਰਬੱਤ ਮਾਈ ਭਾਈ ਦੇ ਆਪਣੀ ਦਾ ਤਿਹਾਜ਼ ਭੇਟਾਂ ਪ੍ਰਵਾਨ ਕਰਨੀਆਂ ਦਾਰਾਈਆਂ ਸੰਗਤਾਂ ਗਰਮ ਕਰਮ ਗੁਰਸਿੱਖੀ ਜੀ ਮਨਾਮ ਦੀਆਂ ਦਾਤਾਂ ਬਖਸ਼ਣੀਆਂ ਕਿਰਪਾ ਕਰਨੀ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਕੇ ਪਾਵਨ ਪੁੱਤਰ ਹੁਕਮਨਾਮੇ ਬਖਸ਼ ਕਰਕੇ ਸੁਖਮਨੀ ਸਾਹਿਬ ਜੀ ਦੇ ਜਾਪ ਰਮਤਾ ਕਰਨ ਦੀ ਆਗਿਆ ਬਖਸ਼ੋ ਜੀ ਕਿਰਪਾ ਕਰਨੀ ਪਰਿਵਾਰ ਦੇ ਰੰਭਦੇ ਹੋਏ ਕਾਰਨਾਂ ਨੂੰ ਸਫਲਤਾ ਬਖਸ਼ਣੀ ਭਰਨਾ ਦੀ ਕਿਮਾ ਬਖਸ਼ਣੀ ਸਹੀ ਪਿਆਰੀ ਮੇਲ ਪਾਉਣੀ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਕਿਤੇ ਬੋਲੇ ਸੋ ਨਿਹਾਲ ਗੌੜੀ ਸੁਖਮਨੀ ਮਹਲਾ ਪੰਜਵਾ ਸਰੋਖ ਇੱਕ ਓੰਕਾਰੋ ਸਤਿਗੁਰ ਪ੍ਰਸਾਦ ਆਦ ਗੁਰ ਏ ਨਮਹੇ ਜੁਗਾਦ ਗੁਰ ਏ ਨਮਹੇ ਸਤਿਗੁਰ ਏ ਨਮਹੇ ਸ੍ਰੀ ਗੁਰਦੇਵ ਏ ਨਮਹੇ ਅਕਬਲੀ ਸਿਮਰੋ ਸਿਮਰ ਸਿਮਰ ਸੋ ਪਾਵੋ ਕਲ ਕਲੇ ਹਮ ਮਹਿਮਤਾਵੋ ਸਿਮਰੋ ਜਾਗ ਸੰਭਰ ਕਹਿ ਨਾ ਦਉ ਦਉ ਗੰਤਾ ਨੇ ਕਹਿ ਬੇਰ ਪਾਉ ਸਿਮਰ ਸੋ ਰਾਖੇ ਰੂਪੀ ਨੇ ਰਾਮ ਨਾਮ ਕੇ ਆਖਿਰ ਕਿਨ ਕਾਹੇ ਕੋ ਜਿਸ ਜੀਵ ਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ ਕੰਮ ਕੀ ਤਾ ਜਸ ਕੁਹਾਰੋ ਨਾਨਕੁਮ ਸੰਗ ਹੋਇ ਉਦਾਰੋ ਸੁਖਮਨੀ ਸੁਖੀ ਅਮਰਤ ਪ੍ਰਭ ਨਾਮ ਭਗਜਨਾ ਕੈ ਮਨ ਵਿਸਰਾਮ ਰਹਾਉ ਪ੍ਰਭ ਕੈ ਸੁਮਨ ਗਰਭ ਨਾ ਬਸੈ ਪ੍ਰਭ ਕੈ ਸੁਮਨ ਦੁਖ ਜਮ ਦਸੈ ਪ੍ਰਭ ਕੈ ਸੁਮਨ ਕਾਲ ਪ੍ਰਹਰੈ ਪ੍ਰਭ ਕੈ ਸੁਮਨ ਦੁਸ਼ਮਨ ਤਰੈ ਪ੍ਰਭ ਸੁਮਨ ਕਰ ਬਿਗਨ ਰਾਗੈ ਪ੍ਰਭ ਕੈ ਸੁਮਨ ਆਨਿ ਰਹੀਐ ਸਗਲ ਸਿਰ ਕੋ ਰਾਜਾ ਦੁਖੀ ਹਰ ਕਾ ਨਾਮ ਦੋਇ ਜਬ ਤੋਇ ਸੁਖੀਆ ਸਭ ਸਿਰ ਕੋ ਰਾਜਾ ਦੁਖੀ ਹਰ ਕਾ ਨਾਮ ਜਬ ਤੋਇ ਸੁਖੀਆ ਲਾ ਕਰੋੜੀ ਬੰਧਨ ਪਰੈ ਹਰ ਕਾ ਨਾਮ ਜਬ ਨਿਤਰੈ ਅਨਿਕਮ ਵਾਰ ਜਿਖਣਾ ਬੋਝਾਵੈ ਹਰ ਕਾ ਨਾਮ ਜਬ ਕਾ ਗਾਵੈ ਦੇਹ ਮਾਰਗੇ ਵਜਾ ਦੁਖੇ ਲਾ ਗਿਆ ਨਾਮ ਸੰਗੋ ਸੋਇ ਲਾ ਐਸਾ ਨਾਮ ਸਦਾ ਧਿਆਈਐ ਨਾਨਕ ਗੁਰ ਪਰਮ ਗੁਰ ਪਾਈ ਭਗਤ ਨਾ ਕੇ ਬਰਤਨ ਨਾਮ ਸੰਗ ਨਾ ਕੈ ਮਨ ਸਰਾਮ ਹਰ ਕਾ ਨਾਮ ਦਾਤੀ ਉਹ ਦਸ ਕੈ ਨਾਮ ਤੇ ਨਾਮ ਕੋਰ ਹਰ ਦਸ ਕਰ ਤੋ ਸੰਤ ਰਾਤ ਹਰ ਹਰਿ ਉਕਰ ਸਾਰ ਕੁਮਾਰ ਤੋ ਹਰ ਜਨ ਕੈ ਹਰ ਨਾਮ ਬਹੁ ਸਾਖ ਪ੍ਰਭੋ ਸਿਮਰਤੀ ਤੇ ਕੇ ਸਭ ਢੋਲ ਪੂਜਾ ਸੋ ਨਾਹੀ ਹਰ ਹਰੇ ਨਾਨਕ ਨਾਮੇ ਬੋਲਤ ਬਦੀ ਨਿਮ ਕਿਉ ਨਿਮ ਕਰ ਜੇ ਕਟਾਵੇ ਕਉ ਕੀ ਹੁ ਮੈਂ ਮੈਂ ਨ ਜਾਵੇ ਹਰ ਕੇ ਨਾਮ ਸੰਸਰ ਕਾ ਸੁਨਾਹੇ ਨਾਮ ਗੁਰੂ ਕਾ ਨਾਮ ਜਪ ਕਰ ਪਾਏ ਮਨ ਕਾਮਨਾ ਤੀਰਥ ਦੇ ਸੁਖ ਹੈ ਗੁਰੂ ਕਮਾਨਾ ਮਨ ਤੇ ਉਠੈ ਪੁੱਤਰ ਹੈ ਅਰਾਤ ਮਨ ਕੀ ਮਾਰਨ ਤਨ ਤੇ ਜਾਤ ਇਸ ਦੇਹੀ ਕਉ ਕੋ ਸਾਹ ਨ ਕਰੈ ਮਨ ਤੇ ਕਉ ਹੁ ਨਾ ਵਿਖਿਆ ਤਰੈ ਦਲ ਧੋਵੈ ਵੋ ਦੇਹ ਅਨੀ ਤੁਰ ਸੁਰ ਕਹਾਂ ਹੋਏ ਕਾਚੀ ਭੀਤ ਮਨ ਹਰ ਕੇ ਨਾਮ ਕੀ ਮਹਿਮਾ ਊਜ ਨਾਨਕ ਨਾ ਉਦਰੇ ਪਤਿਰ ਬਹਮੂਜ ਬਹੁਤ ਸਿਆਣ ਗੋ ਜਮ ਕਾ ਭੋ ਗਿਆ ਪੈ ਅਨਿਕ ਜਤਨ ਕਰ ਦਰਸ਼ਨ ਨਾ ਭਰਾਪੈ ਭੇਖ ਦੇ ਕਰਨੀ ਬੁਝੈ ਕੋਲ ਪਾਪ ਦਗੇ ਨੀ ਸਿੰਝੈ ਦੋਸ਼ ਨਾਹੀ ਉਪੈ ਆਲੋਏ ਗਿਆ ਪੈ ਮਾਰਿਆ ਜਾਲ ਅਵਰ ਕਰਤੂਤ ਥੱਲੀ ਜਮ ਡਾਨੈ ਗੋਬਿੰਦ ਭਜਨ ਕੇ ਤਲੀ ਮਾਨੈ ਹਰ ਕਾ ਨਾਮ ਜਬ ਰੁਖ ਜਾਏ ਨਾਨ ਬੋਲੈ ਸਹਿ ਸੁਭਾਈ ਦਾਸ ਰਾਜ ਦੇ ਕੋ ਮੰਗੈ ਸਾਧਨਾ ਦੀ ਸੇਵਾ ਲਾਗੈ ਜੇ ਕੋ ਆਪਣਾ ਗੁਰੂ ਮਿਟਾਵੈ ਹਰ ਨਾਮ ਦੇ ਸਰਗਾਵੈ ਜੇ ਕੋ ਆਪਣੀ ਸੋਭਾ ਰੋਵੈ ਸਾਧ ਸੰਗੇ ਉਹ ਮੈਂ ਚੋਰੈ ਜੇ ਕੋ ਜਨਮ ਮਰਨ ਤੇ ਦਰੈ ਸਾਧਨਾ ਕੀ ਤਰਨੀ ਪਰੈ ਜੇ ਜਨ ਕੋ ਪ੍ਰਭ ਦੱਸਿਆ ਸਾ ਨਾਮ ਤਾਪੈ ਪ੍ਰਭ ਦੱਸਾ ਸਲ ਗੁਰ ਮੈਂ ਗੁਰ ਪ੍ਰਧਾਨ ਸਾ ਸਮਝਾ ਕਾ ਮੈਂ ਚੈ ਅਭਿਮਾਨ ਆਪ ਕੋ ਜੋ ਜਾਣੈ ਨੀ ਕਿਆ ਕਰੁ ਕਹੀਆ ਸਭ ਤੇ ਉਚਾ ਜਾ ਕਾ ਮਨ ਹੋਇ ਸਲ ਕੀ ਨਾ ਨਾਮ ਤੇ ਪਰ ਪਤੀ ਨਾ ਮੈਂ ਆਪਣੇ ਦੇ ਬ੍ਰਹਮ ਦਾਨਾ ਹਾਂ ਵੇਖੈ ਦੁਖ ਸਿਰ ਰਾਜ ਨਾਮ ਤੂੰ ਦੂਜਾ ਸਮਝ ਕੇ ਤਾ ਨਾਮ ਤਾਪ ਨੇ ਲੇ ਪਾ
निरतंकौ सन्ति गुणौ सावितौ नौ तिरतां नमानिको प्रतिरुमानौ सर्वदापो देवो दानौ करुणतरा महात्मानि सर्वदाप्यन्तर्जामि अग्नि गर्मि जानौ अभ्य अपन संगा प्रवर्ति तुम युक्त सुनते हुए नान्तौ न जान कोय सर्वतर्मन शेष तर्म सर्वतर्मन शेष तर्म को नाम जापन जन्म कर्म सर्व क्रिया में उत्तम क्रिया सासन जन्म तुम्हार हृदया सर्व तुम्हें उत्तम परार का नाम रूप जी सदा सर्व वाणी में है अमृत वाणी जाको नाम सुरसन पकानी सर्व शांत उत्तम कानो नानक जी करो सहर नाम सलोक ਦੇਹ ਪ੍ਰਸਾਦ ਕਰ ਸੁਖ ਬਸੇ ਸੁਰ ਭਰਾਤ ਮੀਤ ਬਲਿਤਾ ਸੰਗਤੇ ਦੇਹ ਪ੍ਰਸਾਦ ਕੇ ਗੰ ਸ਼ੀਤਲ ਜਲਾ ਸੁਰਦਾਰੀ ਸੰਪਾ ਕਿਉਂ ਮਿਲਾ ਦੇਹ ਪ੍ਰਸਾਦ ਤੋਂ ਗੇ ਸਰ ਸਰਾ ਸਰ ਸਮਲੀ ਸੰਸਾਰ ਬਸਾ ਜਿਨੇ ਹਰਤ ਪਾਪ ਕਰਨ ਨੇਤਰ ਰਸਨਾ ਦੇਹ ਪਿਆਰ ਸੰਗਰਤਨਾ ਤੇ ਜੋ ਕੂੜਾ ਵਿਆਪੇ ਨਾਨਕਾ ਲੇ ਪ੍ਰਵਿਆਪੇ ਆਦਿ ਅੰਤਿਉ ਰਤਨ ਹਾਰੋ ਤੇ ਸੋ ਪ੍ਰੇਨਾ ਕਰੈ ਗਵਾਰੋ ਜਾਗੀ ਸੇਵਾ ਨਾ ਅਮਿਰ ਪਾਵੈ ਤਾ ਤੇ ਮੂੜਾ ਮਨ ਨੇ ਲਾਵੈ ਜੋ ਤਾ ਜੋ ਤਤ ਰਾਜੋ ਰੇ ਤਾ ਕਵਨ ਦਾ ਦਾੰਤ ਦੂਰੇ ਜਾਗੀ ਰਹਿ ਪਾਵੈ ਤਰ ਕੇ ਮਾਨ ਤੇ ਬਿਸਾਰੈ ਮੋ ਦੇ ਦਾਨ ਸਦਾ ਸਦਾ ਪੂਰਨ ਹਾਰ ਨਾਨਕ ਰਤਨ ਹਾਰ ਪਾਰ ਅਰਤੁਨ ਤੇ ਕੋਈ ਸਮਰਤੈ ਸਾਤ ਕੋਟ ਕੋਟ ਸਮਰਤੈ ਜੋ ਤਰਨਾ ਤੋ ਅਸਰ ਕਰਮਾ ਨੇ ਜੋ ਤੋ ਜੋ ਪੁਰਾ ਨੇ ਛੋਟਾ ਜਿਤਾ ਸੰਕਰੈ ਸੰਸਾਈ ਪਰ ਹਰੈ ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਾਨ ਲੋਭ ਧਰੋਹ ਮਾਇਆ ਵਿਚੋ ਭਿਆਨੇ ਕਈ ਜਨਮ ਨਾਨਕ ਰਾਖਲੇ ਕੋ ਆਪਨ ਤਲ ਕਰਮ ਹੋ ਤੂ ਤਾ ਕੋ ਤੁਮ ਬੈ ਅਲਾ ਤੋ ਜੀਵ ਬਨ ਤਬ ਦੇ ਰਾਤ ਕਦਾ ਸਦਾ ਕੁਰਬਾਨੀ ਸਰੋਕ ਮੇਰਾ ਮਨ ਲਾਗਾ ਤੋਹੇ ਮੇਰਾ ਮਨ ਲਾਗਾ ਤੋਹੇ ਮੇਰਾ ਮਨ ਲਾਗਾ ਤੋਹੇ ਸਾਵਲ ਸੁੰਦਰ ਰਾਮਈਆ ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ ਮੇਰਾ ਮਨ ਲਾਗਾ ਸਾਵਲ ਸੁੰਦਰ ਰਾਮਈਆ
मन स्मृति
सावल सुंदर रामैया, सावल सुंदर रामैया, मेरा मन लागा तो है, मेरा मन लागा तो है, मेरा मन लागा तो है, सावल सुंदर रामैया। कोई गावे को सुने, कोई गावे को सुने, हर नामा तितलाए, हर नामा तितलाए, हर नामा तितलाए, हर नामा तितलाए, कोई हर नामा चितलाए, कोई गावे को सुने, हर नामा चितलाए, कोई गावे को सुने, कोई गावे को सुने, हर नामा चितलाए, हर नामा चितलाए, हर नामा चितलाए, हर नामा चितलाए, कहो कबीर संसार नहीं संसार, अंत परम कत पाए, अंत परम कत पाए, अंत परम कत पाए, मेरा मन लागा तो है, मेरा मन लागा तो है, मेरा मन लागा तो है, सावल सुंदर रामैया, सावल
तुम मन मसे
अपने सतगुर पास करूं अरदास, अपने सतगुर पास करूं अरदास। लड़की निकाली जा है ਬੀਰ ਸਾਹਿਬ ਜੀ ਉਹ ਮਾਤਾ ਪਾਸੋਂ ਜਿਹੜਾ ਖੱਦਰ ਦਾ ਥਾਨ ਫੜਿਆ ਹੈ ਚੱਲ ਪੈਣ ਬਜਾਰ ਦਾ ਪਿੰਡ ਧਨ ਹੈ ਦਾਦਾ ਜਿਹੜਾ ਬੰਦਗੀ ਕਰਦਾ ਹੈ ਉਹਦਾ ਪ੍ਰਤਾਵਾ ਵੀ ਹੋ ਲੈਂਦਾ ਹੈ। ਦੇਖ ਕੁਝ ਸਾਧਵਾਂ ਦੀ ਮੰਡਲੀ ਸਾਧੂ ਸੰਤੋਖੀ ਸਾਧੂ ਦਾ ਰੂਪ ਧਾਰਨ ਕਰਕੇ ਭਗਤ ਕਬੀਰ ਸਾਹਿਬ ਦੇ ਰਸਤੇ ਵਿੱਚ ਪ੍ਰਭੂ ਆ ਗਏ ਭੇਸ ਬਦਲ ਕਰਕੇ। ਕਬੀਰ ਸਾਹਿਬ ਨੂੰ ਪੁੱਛਦੇ ਹੈ ਵੀ ਭਲਿਆ ਮੈਂ ਕਬੀਰ ਦੇ ਘਰ ਜਾਣਾ ਹੈ, ਮੈਨੂੰ ਉਹਦੇ ਘਰ ਦਾ ਨਹੀਂ ਪਤਾ, ਮੈਨੂੰ ਘਰ ਦਾ ਪਤਾ ਦੱਸ ਦੇ। ਕਬੀਰ ਸਾਹਿਬ ਉਹ ਮਹਾਂਪੁਰਖ ਨੂੰ ਪੁੱਛਣ ਲੱਗੇ, ਮਹਾਂਪੁਰਖੋ ਸੰਤੋ ਤੁਸੀਂ ਕਬੀਰਪੁਰੀ ਤੈਨੂੰ ਸਾਰਾ ਚਾਹੀਦਾ ਹੈ ਤੇ ਸਾਰਾ ਹੈ, ਇਹਦੇ ਉਹ ਸਾਰੇ ਥਾਂ ਉਹ ਜੋ ਰੂਪ ਬਣਾ ਕੇ ਆਏ ਹੋਏ ਸਨ ਪ੍ਰਭੂ ਸਾਧੂ ਉਹਨਾਂ ਨੂੰ ਦੇ ਦਿੱਤਾ ਕਬੀਰ ਸਾਹਿਬ ਨੂੰ। ਹੁਣ ਵੇਚਣ ਤਾਂ ਚੱਲੇ ਸੀ ਯਾਦ ਉਹ ਥਾਂ, ਫਿਰ ਕਹਿੰਦੇ ਹੁਣ ਘਰ ਵਾਪਸ ਨਹੀਂ ਆਏ, ਚਲੇ ਗਏ ਗੰਗਾ ਵੱਲ। ਗੰਗਾ ਦੇ ਤਟ ਤੇ ਜਾ ਕਰਕੇ ਬੈਠ ਕੇ ਜੋੜ ਰਹੇ ਨਿਵ ਪ੍ਰਭੂ ਦੇ ਚਰਨਾਂ ਨਾਲ, ਅੰਦਰ ਸੋਚਾਂ ਵੀ ਫੁੱਟਦੀਆਂ ਹਨ, ਮੈਂ ਤਾਂ ਬਾਕੀ ਸੰਗਤ ਨੂੰ ਆਖਿਆ ਕਰਦਾ ਸੀ ਪ੍ਰਭੂ ਦੇ ਚਰਨਾਂ ਤੇ ਭਾਈ ਭਰੋਸਾ ਰੱਖੋ, ਜਿਹਨੇ ਪਹਿਲੀ ਲੜਕੀ ਵਾਸਤੇ ਬਸਤਰ ਕੋਈ ਨਹੀਂ, ਜੇ ਜਿਹਦੇ ਨਾਲ ਮਾਇਆ ਆਉਣੀ ਸੀ ਥਾਨ ਉਹ ਸਾਧੂਆਂ ਨੂੰ ਦੇ ਦਿੰਦਾ ਹੈ, ਇਹ ਕਹਿੰਦੇ ਹੁਣ ਕੀ ਹੋਵੇਗਾ। ਫਿਰ ਕਹਿੰਦੇ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ, ਜੁੜ ਗਏ ਹਨ ਤੇ ਕਹਿੰਦੇ ਇੰਨੇ ਨੂੰ ਪੂਰੀ ਰਾਤ ਬੰਦਗੀ ਕਰਦਿਆਂ ਲੰਘ ਗਈ ਹੈ ਤੇ ਕਹਿੰਦੇ ਪ੍ਰਭੂ ਨੇ ਰੂਪ ਵਟਾਇਆ ਹੈ ਕਬੀਰ ਸਾਹਿਬ ਜੀ। ਹੈ ਹੀ ਕੋਈ ਨਹੀਂ ਸੀ, ਉਹ ਪ੍ਰਭੂ ਸੀ ਉਹ ਮਾਲਕ ਸੀ ਕਬੀਰ ਸਾਹਿਬ ਜੀ ਦਾ, ਜਿਹੜੀ ਬੰਦੇ ਦੀ ਬੰਦਗੀ ਕਰਦੇ ਸੀ ਕਬੀਰ ਤੇਰੇ ਆਪਣੇ ਵੀ ਵਸਤਰ ਚੰਗੇ ਨਹੀਂ, ਆ ਵੇਖ ਮੈਂ ਆਪਣੇ ਵਾਸਤੇ ਵੀ ਸ਼ਾਹੀ ਪੋਸ਼ਾਕ ਲੈ ਕੇ ਆਇਆ ਪਾ ਕੇ ਆਇਆ, ਆ ਤੇਰੇ ਵਾਸਤੇ ਸੁੰਦਰ ਵਸਤਰ ਲੈ ਕੇ ਆਇਆ। ਲੜਕੀ ਜਿਹਦੀ ਸ਼ਾਦੀ ਉਹਦੇ ਵਾਸਤੇ ਵਿਆਹ ਦਾ ਪੂਰਾ ਕਾਰਨ, ਕਹਿੰਦੇ ਉਹਦੇ ਵਾਸਤੇ ਵਸਤਰ, ਉਹ ਜਿਹੜੀ ਜੰਜ ਟੁਕੜੀ ਉਹਦਾ ਲੰਗਰ ਪਾਣ ਸਾਰਾ ਹੀ ਪੰਜਾ ਭਰਿਆ ਹੋਇਆ। ਮਾਂ ਵੇਖ ਵੇਖ ਹੈਰਾਨ ਹੁੰਦੀ ਹੈ, ਕਹਿੰਦੀ ਉਹ ਐਸਾ ਸ਼ਾਹੂਕਾਰ ਇੰਨਾ ਅਮੀਰ ਜਿਹਨੇ ਇੱਕ ਥਾਨ ਦਾ ਹੀ ਇੰਨਾ ਕੀਤੀ, ਇੰਨੀ ਮਾਇਆ ਦੇ ਦਿੱਤੀ, ਐਸੇ ਬੱਦਲ ਮਾਰ ਕਰਾਵੜ ਕਰਾਵੜ
ਬੜੀ ਚੜ੍ਹਦੀ ਕਲਾ ਦੇ ਨਾਲ ਵਾਪਸ ਚਲੀ ਗਈ ਹੈ ਤੇ ਸਾਰਾ ਸਾਜੋ ਸਮਾਨ ਸਾਂਭ ਰਹੇ ਹਨ ਉਹ ਪ੍ਰਭੂ ਜਿਹੜੇ ਕਬੀਰ ਜੀ ਦਾ ਰੂਪ ਧਾਰਨ ਕਰਕੇ ਆਏ ਹੋਏ ਸਨ ਤੇ ਮਾਂ ਵੇਖਦੀ ਹੈ ਕਬੀਰ ਬੜਾ ਹੀ ਖੁਸ਼ ਹੈ ਆਪਣੀ ਲੜਕੀ ਦੀ ਸ਼ਾਦੀ ਬੜੀ ਚੜ੍ਹਦੀ ਕਲਾ ਦੇ ਨਾਲ ਕੀਤੀ ਹੈ ਜਦੋਂ ਸਾਰਿਆਂ ਨੂੰ ਸੱਚਾਈ ਪਤਾ ਲੱਗੀ ਵੀ ਧਨ ਹੈ ਕਬੀਰ ਧਨ ਹੈ ਕਬੀਰ ਦਾ ਬਾਲਕ ਉਹ ਪ੍ਰਭੂ ਜਿਹਦੀ ਉਹ ਬੰਦਗੀ ਕਰਦਾ ਸੀ ਤੇ ਉਹਨੇ ਆ ਕੇ ਆਪਣੇ ਬਿਰਧ ਦੀ ਲਾਜ ਰੱਖੀ ਹੈ ਤਾਂ ਹੀ ਸਾਧੂ ਧਰਮ ਅਰਜਨ ਦੇ ਮਾਰੇ ਕਹਿ ਰਹੇ ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆ ਜਿਹੜਾ ਨਾਮ ਧਿਆਉਂਦਾ ਹੈ ਪ੍ਰਭੂ ਆਪਣੇ ਬਿਰਦ ਦੀ ਆਪ ਪ੍ਰਗਟਾਵਾ ਕਰਦਾ ਹੈ ਜਿਵੇਂ ਕਬੀਰ ਸਾਹਿਬ ਨੇ ਸਦਾ ਸਤਿ ਸਦਾ ਤੇਰੇ ਨਾਮ ਮਨ ਕਾ
ਦੇਵ ਪੁਜਲੇ ਕਿਤੇ ਸੁਣੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜਨ ਸਿਮਰਿਆ ਕਰ ਨਾਉ ਨਿਤ ਆਵੈ ਧਾਇ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ ਦਸਾਂ ਹੀ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਾਹਿਬ ਜਾਗਿਆਂ ਚਾਲੀਆਂ ਮੁਕਤੀਆਂ ਅੱਖੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਹੀ ਦੇਗ ਵਾਰੀ ਦੇਗ ਕੇ ਅੰਮ੍ਰਿਤ ਕੀਤਾ ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚੱਕਰੀਆਂ ਤੇ ਤੜੇ ਤਨ ਆਰਿਆਂ ਨਾਲ ਕਰਵਾਏ ਗਰੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਕੀਰਤਿ ਆਵੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਉਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਸ਼ਨਾ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਤਾਰਿਆਂ ਦੇ ਤਾਨ ਸਤਿਗੁਰੂ ਜੀ ਦੇ ਓਤਿਆਂ ਦੀ ਓਟ ਸਤਿਗੁਰੂ ਧੰਨ ਧੰਨ ਅਕਾਲ ਪੁਰਖ ਅੰਤਰ ਜਾਮੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਗੁਰਤਾ ਗੱਡੀਆਂ ਤੇ ਬਿਰਾਜਮਾਨ ਤੇਰੇ ਬਾਣੇ ਸਰਬੱਤ ਦਾਈ ਭਲਾ ਸੱਜਣ ਸੱਚਾ ਪਾਤਸ਼ਾਹ ਸਿਰ ਸਹਾਂਦੈ ਸਾਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮਨ ਵਾਹੀ ਪੂਰੀ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪ ਆਨੰਦ ਕਰੋ ਨਿਤ ਪ੍ਰਾਣੀ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ
ਗੁਰਪੂਰੇ ਕੀ ਬਾਣੀ ਜਾਪਿਆ ਨਿਤ ਕਰ ਹੋ ਨਿਤ ਪ੍ਰਾਣੀ ਹਰ ਸਾਚਾ ਸਿਮਰੋ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰ ਨ ਕਬ ਹੋ ਜਾਈ ਰਹਾਉ ਅੰਮ੍ਰਿਤ ਨਾਮ ਪਰਮੇਸ਼ਵਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨਉ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਥੀਵੈ ਬਿਗਨ ਬਿਨਾਸਨ ਸਭ ਦੁਖ ਨਾਸਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਅਚੁੱਤ ਅਭਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇੱਛੇ ਸੇ ਫਲ ਪਾਏ ਕਰ ਕੀ ਕਥਾ ਸੁਹੇਦੀ ਆਦਿ ਅੰਤ ਮੱਧ ਨਾਨਕ ਕਹੋ ਸੋ ਪ੍ਰਭ ਹੋਆ ਬਿਲੀ ਮਨ ਇੱਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੇ ਆਦ ਅੰਤ ਮੱਧ ਨਾਨਕ ਕਉ ਸੋ ਪ੍ਰਭ ਹੋਆ ਬਿਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਸਨਾ ਜਪਤੀ ਤੂੰ ਹੀ ਤੂੰ ਹੀ ਖੁਸ਼ੀਆਂ